ਜਾਵਾ ਵਿੱਚ ਨੂਮੈਰਿਕਲ ਡਾਟਾ ਟਾਈਪ ਉੱਤੇ ਸਪੋਕਨ ਟਿਊਟੋਰਿਅਲ ਵਿੱਚ ਤੁਹਾਡਾ ਸਵਾਗਤ ਹੈ। ਇਸ ਟਿਊਟੋਰਿਅਲ ਵਿੱਚ ਅਸੀਂ ਸਿੱਖਾਂਗੇ ਜਾਵਾ ਵਿੱਚ ਉਪਲੱਬਧ ਵੱਖਰਾ ਨੂਮੈਰਿਕਲ ਡਾਟਾ ਟਾਈਪ ਅਤੇ ਨੂਮੈਰਿਕਲ ਡਾਟਾ ਨੂੰ ਸਟੋਰ ਕਰਨ ਲਈ ਉਨ੍ਹਾਂ ਦੀ ਵਰਤੋਂ ਕਿਵੇਂ ਕਰੀਏ। ਇਸ ਟਿਊਟੋਰਿਅਲ ਲਈ ਅਸੀਂ ਵਰਤੋਂ ਕਰ ਰਹੇ ਹਾਂ ਉਬੁੰਟੂ 11.10 ਜੇਡੀਕੇ 1.6 ਅਤੇ ਇਕਲਿਪਸ 3.7 ਦੀ। ਇਸ ਟਿਊਟੋਰਿਅਲ ਬਾਰੇ ਜਾਣਨ ਲਈ ਤੁਹਾਨੂੰ ਗਿਆਤ ਹੋਣਾ ਚਾਹੀਦਾ ਹੈ ਕਿ ਇਕਲਿਪਸ ਵਿੱਚ ਸਧਾਰਨ ਜਾਵਾ ਪ੍ਰੋਗਰਾਮ ਨੂੰ ਕਿਵੇਂ ਲਿਖੀਏ ਅਤੇ ਰਨ ਕਰੀਏ। ਜੇਕਰ ਨਹੀਂ ਤਾਂ ਸਬੰਧਤ ਟਿਊਟੋਰਿਅਲ ਲਈ ਵਿਖਾਈ ਗਈ ਸਾਡੀ ਵੇਬਸਾਈਟ ਉੱਤੇ ਜਾਓ। ਇੰਟੀਜਰ ਨੂੰ ਸਟੋਰ ਕਰਨ ਲਈ ਉਪਯੋਗਿਤ ਡਾਟਾ ਟਾਈਪ ਨੂੰ ਇੰਟ ਕਹਿੰਦੇ ਹਨ। ਦਸ਼ਮਲਵ ਗਿਣਤੀ ਨੂੰ ਸਟੋਰ ਕਰਨ ਲਈ ਉਪਯੋਗਿਤ ਡਾਟਾ ਟਾਈਪ ਨੂੰ ਫਲੋਟ ਕਹਿੰਦੇ ਹਨ। ਹੁਣ ਪਰਿਭਾਸ਼ਿਤ ਕਰਦੇ ਹਾਂ ਕਿ ਪਹਿਲਾਂ ਇੰਟੀਜਰਸ ਦੀ ਵਰਤੋਂ ਕਿਵੇਂ ਕਰਦੇ ਨੇ। ਇੱਥੇ ਸਾਡੇ ਕੋਲ ਇਕਲਿਪਸ ਇਦੇ ਹੈ ਅਤੇ ਬਾਕੀ ਕੋਡ ਲਈ ਜ਼ਰੂਰੀ ਸਕੇਲੇਟਨ ਹੈ। ਅਸੀਂ ਇੱਕ ਨੂਮੈਰਿਕਲ ਡਾਟਾ ਕਲਾਸ ਬਣਾਇਆ ਹੈ ਅਤੇ ਇਸ ਵਿੱਚ ਮੇਨ ਮੇਥਡ ਜੋੜਿਆ ਹੈ। ਹੁਣ ਵੇਖੋ ਕਿ ਗਿਣਤੀ ਕਿਵੇਂ ਸਟੋਰ ਹੁੰਦੀ ਹੈ। ਇੰਟ ਡਿਸਟੈਂਸ ਇਕੁਅਲ ਟੋ 28। ਇਹ ਸਟੇਟਮੇਂਟ ਡਿਸਟੈਂਸ ਨਾਮ ਵਿੱਚ ਇੰਟੀਜਰ ਵੈਲਿਊ ਸਟੋਰ ਕਰਦਾ ਹੈ। ਡਿਸਟੈਂਸ ਨਾਮ ਨੂੰ ਇੰਟੀਜਰ ਵੇਰਿਏਬਲ ਕਹਿੰਦੇ ਹਨ। ਹੁਣ ਅਸੀਂ ਵੇਰਿਏਬਲ ਡਿਸਟੈਂਸ ਦੀ ਵਰਤੋਂ ਉਸ ਵਿੱਚ ਸਟੋਰ ਵੈਲਿਊ ਨੂੰ ਪ੍ਰਿੰਟ ਕਰਨ ਲਈ ਕਰਾਂਗੇ। ਸਿਸਟਮ ਡੋਟ ਆਉਟ ਡੋਟ ਪ੍ਰਿੰਟਲਨ ਪੈਰੇਂਥੀਸਿਸ ਵਿੱਚ ਡਿਸਟੈਂਸ। ਇਹ ਸਟੇਟਮੇਂਟ ਵੇਰਿਏਬਲ ਡਿਸਟੈਂਸ ਦੀ ਵੈਲਿਊ ਪ੍ਰਿੰਟ ਕਰੇਗਾ। ਫਾਇਲ ਨੂੰ ਸੇਵ ਅਤੇ ਰਨ ਕਰੋ। ਅਸੀਂ ਵੇਖ ਸਕਦੇ ਹਾਂ ਕਿ ਵੈਲਿਊ 28 ਡਿਸਟੈਂਸ ਵਿੱਚ ਸਟੋਰ ਹੋ ਗਈ ਹੈ ਅਤੇ ਇਹ ਪ੍ਰਿੰਟ ਹੋ ਗਈ ਹੈ। ਹੁਣ ਵੇਰਿਏਬਲ ਵਿੱਚ ਸਟੋਰ ਵੈਲਿਊ ਨੂੰ ਬਦਲੋ। 28 ਨੂੰ 24 ਵਿੱਚ ਬਦਲੋ। ਸੇਵ ਅਤੇ ਰਨ ਕਰੋ। ਅਸੀਂ ਵੇਖ ਸਕਦੇ ਹਾਂ ਕਿ ਆਉਟਪੁਟ ਉਸਦੇ ਅਨੁਸਾਰ ਬਦਲ ਗਿਆ ਹੈ। ਇੰਟ ਰਿਣਾਤਮਿਕ ਵੈਲਿਊ ਨੂੰ ਵੀ ਸਟੋਰ ਕਰ ਸਕਦਾ ਹੈ। 24 ਨੂੰ -25 ਵਿੱਚ ਬਦਲੋ। ਸੇਵ ਅਤੇ ਰਨ ਕਰੋ। ਅਸੀਂ ਵੇਖ ਸਕਦੇ ਹਾਂ ਕਿ ਇੰਟ ਟਾਈਪ ਦੇ ਵੇਰਿਏਬਲ ਵਿੱਚ ਨੈਗੇਟਿਵ ਵੈਲਿਊ ਵੀ ਸਟੋਰ ਹੋ ਜਾਂਦੀਆਂ ਹਨ। ਡਾਟਾ ਟਾਈਪ ਇੰਟ ਸਾਡੀਆਂ ਜ਼ਿਆਦਾਤਰ ਪ੍ਰੋਗਰਾਮਿੰਗ ਲੋੜਾਂ ਲਈ ਸਮਰੱਥ ਹੈ, ਲੇਕਿਨ ਇਹ ਵੈਲਿਊ ਨੂੰ ਕੇਵਲ ਇੱਕ ਸੀਮਾ ਤੱਕ ਸਟੋਰ ਕਰ ਸਕਦਾ ਹੈ। ਹੁਣ ਵੱਡੀ ਵੈਲਿਊ ਨੂੰ ਸਟੋਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਵੇਖਦੇ ਹਾਂ ਕਿ ਕੀ ਹੁੰਦਾ ਹੈ। ਅਸੀਂ ਵੇਖ ਸਕਦੇ ਹਾਂ ਕਿ ਇੱਥੇ ਗਿਣਤੀ ਦੇ ਹੇਠਾਂ ਲਾਲ ਲਕੀਰ ਹੈ ਜੋ ਕਿ ਐਰਰ ਨੂੰ ਦਰਸਾਉਂਦਾ ਹੈ। ਐਰਰ ਮੈਸੇਜ ਦਰਸਾਉਂਦਾ ਹੈ ਥੇ ਨੰਬਰ ਆਈਐਸ ਆਉਟ ਓਐਫ ਰੰਗੇ ਫੋਰ a ਵੇਰੀਏਬਲ ਓਐਫ ਥੇ ਟਾਈਪ ਇੰਟ। ਇੰਟ ਮੇਮਰੀ ਦਾ 32 ਬਿਟਸ ਲੈਂਦਾ ਹੈ ਤੇ ਕੇਵਲ 2 ਪਾਵਰ 31 ਵਲੋਂ 2 ਪਾਵਰ 31 ਤੱਕ ਵੈਲਿਊ ਸਟੋਰ ਕਰ ਸਕਦਾ ਹੈ। ਵੱਡੀਆਂ ਸੰਖਿਆਵਾਂ ਨੂੰ ਸਟੋਰ ਕਰਨ ਲਈ ਜਾਵਾ ਲੌਂਗ ਡਾਟਾ ਟਾਈਪ ਪ੍ਰਦਾਨ ਕਰਦਾ ਹੈ। ਹੁਣ ਇਸ ਦੀ ਵਰਤੋਂ ਵੱਡੀ ਸੰਖਿਆ ਸਟੋਰ ਕਰਨ ਲਈ ਕਰੋ। ਇੰਟ ਨੂੰ ਲੌਂਗ ਵਿੱਚ ਬਦਲੋ ਅਤੇ ਗਿਣਤੀ ਦੇ ਅੰਤ ਵਿੱਚ ਕੈਪੀਟਲ L ਜੋੜੋ। ਕੰਟਰੋਲ S ਦੇ ਨਾਲ ਇਸਨੂੰ ਸੇਵ ਕਰੋ। ਅਸੀਂ ਵੇਖ ਸਕਦੇ ਹਾਂ ਕਿ ਹੁਣ ਇੱਥੇ ਕੋਈ ਐਰਰ ਨਹੀਂ ਹੈ। ਕੰਟਰੋਲ F11 ਦੇ ਨਾਲ ਰਨ ਕਰੋ। ਵੈਲਿਊ ਪ੍ਰਿੰਟ ਹੋ ਗਈ ਹੈ। ਅਸੀਂ ਵੇਖ ਸਕਦੇ ਹਾਂ ਕਿ ਵੱਡੀ ਸੰਖਿਆ ਨੂੰ ਲੌਂਗ ਵੇਰਿਏਬਲ ਵਿੱਚ ਸਟੋਰ ਕੀਤਾ ਜਾ ਸਕਦਾ ਹੈ। ਹੁਣ ਦਸ਼ਮਲਵ ਗਿਣਤੀ ਨੂੰ ਇੰਟ ਵੇਰਿਏਬਲ ਵਿੱਚ ਸਟੋਰ ਕਰੋ। ਲੌਂਗ ਨੂੰ ਇੰਟ ਵਿੱਚ ਬਦਲੋ ਅਤੇ ਗਿਣਤੀ ਨੂੰ 23.5 ਕਰੋ। ਜਿਵੇਂ ਕਿ ਅਸੀਂ ਵੇਖ ਸਕਦੇ ਹਾਂ ਇੱਥੇ ਇੱਕ ਐਰਰ ਹੈ ਕਿਉਂਕਿ ਇੰਟ ਕੇਵਲ ਇੰਟੀਜਰਸ ਨੂੰ ਸਟੋਰ ਕਰ ਸਕਦਾ ਹੈ।
ਦਸ਼ਮਲਵ ਸੰਖਿਆ ਨੂੰ ਸਟੋਰ ਕਰਨ ਦੇ ਲਈ ਸਾਨੂੰ ਫਲੋਟ ਦੀ ਵਰਤੋਂ ਕਰਨੀ ਹੋਵੇਗੀ। ਡੇਟਾ ਟਾਈਪ ਨੂੰ ਫਲੋਟ ਵਿੱਚ ਬਦਲੋ ਅਤੇ ਵੈਲਿਊ ਦੇ ਅੰਤ ਵਿੱਚ ਇੱਕ f ਜੋੜੋ। ਇਸ ਨੂੰ ਸੇਵ ਕਰੋ। ਅਸੀਂ ਵੇਖ ਸਕਦੇ ਹਾਂ ਕਿ ਹੁਣ ਇੱਥੇ ਐਰਰ ਨਹੀਂ ਹੈ। ਕੰਟਰੋਲ F11 ਦੇ ਨਾਲ ਰਨ ਕਰੋ। ਜਿਵੇਂ ਕਿ ਅਸੀਂ ਵੇਖ ਸਕਦੇ ਹਾਂ ਦਸ਼ਮਲਵ ਵੈਲਿਊ ਸਟੋਰ ਹੋ ਗਈ ਹੈ ਅਤੇ ਵੈਲਿਊ ਪ੍ਰਿੰਟ ਹੋ ਗਈ ਹੈ। ਹੁਣ ਵੇਰੀਏਬਲ ਡਿਸਟੈਂਸ ਦੀ ਵੈਲਿਊ ਬਦਲੋ। ਦਸ਼ਮਲਵ ਬਿੰਦੀ ਦੇ ਨਾਲ ਕਈ ਸੰਖਿਆਵਾਂ ਜੋੜੋ ਜਿਵੇਂ ਕਿ ਵਿਖਾਇਆ ਗਿਆ ਹੈ। ਇਸ ਨੂੰ ਸੇਵ ਕਰੋ ਅਤੇ ਰਨ ਕਰੋ। ਅਸੀਂ ਵੇਖਦੇ ਹਾਂ ਕਿ ਜੋ ਸਟੋਰ ਹੋਇਆ ਹੈ ਉਹ ਆਉਟਪੁਟ ਉਸ ਤੋਂ ਭਿੰਨ ਹੈ। ਅਜਿਹਾ ਹੁੰਦਾ ਹੈ ਕਿਉਂਕਿ ਇੱਥੇ ਫਲੋਟਿੰਗ ਪਾਇੰਟ ਗਿਣਤੀ ਦੀ ਸਪੱਸ਼ਟਤਾ ਦੀ ਇੱਕ ਸੀਮਾ ਹੁੰਦੀ ਹੈ। ਇਹ ਨਿਕਟਤਮ ਸੰਭਵ ਗਿਣਤੀ ਦਾ ਅੰਤ ਹੈ ਜੇਕਰ ਇਹ ਠੀਕ ਤਰ੍ਹਾਂ ਸਟੋਰ ਨਹੀਂ ਕੀਤਾ ਜਾ ਸਕਦਾ ਹੈ। ਹੁਣ ਵੇਰਿਏਬਲਸ ਲਈ ਨਾਮਕਰਨ ਨਿਯਮ ਨੂੰ ਵੇਖੋ। ਨਾਮ ਵਲੋਂ ਪਹਿਲਾਂ ਗਿਣਤੀ 2 ਜੋੜੋ। ਅਸੀਂ ਵੇਖਦੇ ਹਾਂ ਕਿ ਇੱਥੇ ਇੱਕ ਸਿੰਟੈਕਸ ਐਰਰ ਹੈ। ਇਹ ਇਸ ਲਈ ਕਿਉਂਕਿ ਇੱਕ ਵੇਰਿਏਬਲ ਦਾ ਨਾਮ ਐਲਫਾਬੇਟ ਜਾਂ ਅੰਡਰਸਕੋਰ ਦੇ ਨਾਲ ਸ਼ੁਰੂ ਹੋਣਾ ਚਾਹੀਦਾ ਹੈ। ਪਰ ਆਮ ਤੌਰ ਤੇ ਅੰਡਰਸਕੋਰ ਦੀ ਵਰਤੋ ਵੇਰਿਏਬਲ ਦੇ ਨਾਮ ਨੂੰ ਸ਼ੁਰੂ ਕਰਨ ਲਈ ਨਹੀਂ ਕੀਤੀ ਜਾਂਦੀ। ਹੁਣ ਵੇਰਿਏਬਲ ਨਾਮ ਦੇ ਅੰਤ ਵਿੱਚ ਗਿਣਤੀ ਜੋੜੋ। ਅਸੀਂ ਵੇਖਦੇ ਹਾਂ ਇੱਥੇ ਕੋਈ ਐਰਰ ਨਹੀਂ ਹੈ। ਵੇਰਿਏਬਲ ਦੇ ਨਾਮ ਵਿੱਚ ਡਿਜਿਟਸ ਹੋ ਸਕਦੀਆਂ ਹਨ ਲੇਕਿਨ ਸ਼ੁਰੂਆਤ ਵਿੱਚ ਨਹੀਂ। ਹੁਣ ਨਾਮ ਦੇ ਵਿੱਚ ਇੱਕ ਅੰਡਰਸਕੋਰ ਜੋੜੋ। ਅਸੀਂ ਵੇਖਦੇ ਹਾਂ ਇੱਥੇ ਕੋਈ ਐਰਰ ਨਹੀਂ ਹੈ ਜਿਸ ਦਾ ਮਤਲਬ ਹੈ ਕਿ ਅੰਡਰਸਕੋਰ ਵੇਰਿਏਬਲ ਨਾਮ ਵਿੱਚ ਵੀ ਹੋ ਸਕਦਾ ਹੈ ਲੇਕਿਨ ਵੇਰਿਏਬਲ ਨਾਮ ਵਿੱਚ ਕੋਈ ਵੀ ਹੋਰ ਪੰਕਚੁਏਸ਼ਨ ਸਿੰਟੈਕਸ ਐਰਰ ਜਾਂ ਹੋਰ ਐਰਰ ਦਿੰਦਾ ਹੈ। ਇਸ ਪ੍ਰਕਾਰ ਤੁਸੀਂ ਜਾਵਾ ਵਿੱਚ ਨਿਊਮੈਰਿਕਲ ਡੇਟਾ ਸਟੋਰ ਕਰ ਸਕਦੇ ਹੋ। ਇਸ ਦੇ ਨਾਲ ਹੀ ਅਸੀਂ ਟਿਊਟੋਰਿਅਲ ਦੇ ਅੰਤ ਵਿੱਚ ਆ ਗਏ ਹਾਂ। ਇਸ ਟਿਊਟੋਰਿਅਲ ਵਿੱਚ ਅਸੀਂ ਵੱਖ-ਵੱਖ ਪ੍ਰਕਾਰ ਦੇ ਨਿਊਮੈਰਿਕਲ ਡੇਟਾ ਟਾਈਪ ਦੇ ਬਾਰੇ ਵਿੱਚ ਸਿੱਖਿਆ ਅਤੇ ਨਿਊਮੈਰਿਕਲ ਡੇਟਾ ਨੂੰ ਕਿਵੇਂ ਸਟੋਰ ਕਰੀਏ ਅਤੇ ਵੇਰਿਏਬਲ ਨਾਮਕਰਨ ਦੇ ਨਿਯਮ ਨੂੰ ਵੀ ਸਿੱਖਿਆ। ਇਸ ਟਿਊਟੋਰਿਅਲ ਲਈ ਅਸਾਈਨਮੈਂਟ ਦੇ ਰੂਪ ਵਿੱਚ ਹੋਰ ਨਿਊਮੈਰਿਕਲ ਡੇਟਾ ਟਾਈਪ ਦੇ ਬਾਰੇ ਵਿੱਚ ਪੜੋ ਅਤੇ ਵੇਖੋ ਕਿ ਉਹ ਇੰਟ ਅਤੇ ਫਲੋਟ ਤੋਂ ਕਿਸ ਤਰ੍ਹਾਂ ਭਿੰਨ ਹੈ। ਜਾਵਾ ਟਿਊਟੋਰਿਅਲਸ ਲਿੰਕ ਉੱਤੇ ਉਪਲੱਬਧ ਹਨ। ਨਿਮਨ ਲਿੰਕ ਉੱਤੇ ਉਪਲੱਬਧ ਟਿਊਟੋਰਿਅਲ ਨੂੰ ਵੇਖੋ। ਇਹ ਸਪੋਕਨ ਟਿਊਟੋਰਿਅਲ ਨੂੰ ਸਾਰਾਂਸ਼ਿਤ ਕਰਦਾ ਹੈ। ਜੇਕਰ ਤੁਹਾਡੇ ਕੋਲ ਠੀਕ ਬੈਂਡਵਿਡਥ ਨਹੀਂ ਹੈ ਤਾਂ ਤੁਸੀਂ ਇਸ ਨੂੰ ਡਾਉਨਲੋਡ ਕਰਕੇ ਵੀ ਵੇਖ ਸਕਦੇ ਹੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟੀਮ ਸਪੋਕਨ ਟਿਊਟੋਰਿਅਲ ਦੀ ਵਰਤੋਂ ਕਰਕੇ ਵਰਕਸ਼ਾਪਾਂ ਲਗਾਉਂਦੀ ਹੈ। ਆਨਲਾਈਨ ਟੈਸਟ ਪਾਸ ਕਰਨ ਵਾਲਿਆਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਂਦੇ ਹਨ। ਜ਼ਿਆਦਾ ਜਾਣਕਾਰੀ ਲਈ contact@spoken-tutorial.org ਤੇ ਲਿਖੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟਾਕ ਟੂ ਅ ਟੀਚਰ ਪ੍ਰੋਜੇਕਟ ਦਾ ਹਿੱਸਾ ਹੈ। ਇਹ ਭਾਰਤ ਸਰਕਾਰ ਦੀ MHRD ਦੇ ਰਾਸ਼ਟਰੀ ਸਾਖਰਤਾ ਮਿਸ਼ਨ ਥ੍ਰੋ ICT ਰਾਹੀਂ ਸੁਪੋਰਟ ਕੀਤਾ ਗਿਆ ਹੈ। ਇਸ ਮਿਸ਼ਨ ਉੱਤੇ ਜ਼ਿਆਦਾ ਜਾਣਕਾਰੀ ਨਿਮਨ ਲਿੰਕ ਉੱਤੇ ਉਪਲੱਬਧ ਹੈ। ਇਹ ਸਕਰਿਪਟ ਹਰਮੀਤ ਸੰਧੂ ਦੁਆਰਾ ਅਨੁਵਾਦਿਤ ਹੈ। IIT ਬੰਬੇ ਵੱਲੋਂ ਮੈਂ ਹੁਣ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਧੰਨਵਾਦ।